की चक्कर पै गया देवीपुर दे विच। देवीपुर नूं नज़र लग गई आ, किहड़ी नज़र लगी आ तुहानूं सारिआं नूं दिखावांगे। जी सति श्री अकाल सारिआं नूं, किवें हो सारे जणे, ठीक ठाक हो? ते अज आपां सवेरे सवेरे उठ खड़े आ, अज नहीं आपां नूं हो गए 3-4 दिन उठदे नूं डेली सवेरे सवेरे, ते बट मॉर्निंग वॉक ते अज पहले दिन आए हैं, क्योंकि पहला आपां गुरुद्वारा साहब जांदे हुंदे सी 3-4 दिन नूं डेली सवेरे उठ गए। ते अज आपां आ गए खेतां दी गेड़ी लाउण सवेरे सवेरे। उधर सूरज निकल रहा, आपां उधर घर दे सामने इधरले पासे आए हैं। सवेरे सवेरे बंदा उठ के मॉर्निंग वॉक करे, एक्सरसाइज वगैरह करे, तो बड़ा फ्रैश जहा फील करता, जिमें कि मैं 3-4 दिन तो कर रहा, ताइयों अज छेती उठ खड़िया। तो बाकी हम जल्दी प्लैन बनाने, आप जिम भी जाया करा, जिम का रूटीन भी डेली चालू करा, नाल तुम दिखावे। तो जिन्होंने हाले तक चैनल में सबसक्राइब नहीं किया, चैनल में करो सबसक्राइब, वीडियो में लाइक तो शेयर जरूर करो। तो बाकी अज सारा दिन की करते हैं थोड़ा नाल दाल दिखावे। सफेदे आप लाए थे, हो गए चालू, बिच बिच दोबारा भी लाए आ, कुछ हो ही नहीं, ये चक्कर से बड़े गेड़े लाए आ भाई। ये वो जगह आ जिथे छोटे होंदे तो लैके हुण तक सीने वड्डे हो गए हाँ, जद भी घर टाइम नहीं पास होना या घर बोर होंदे सीगे तो इत्थे ही आ जाना, इत्थे बैठे रहना। वो दिन बहुत घेंट सीगे, बहुत मजे लए। तो बाकी हुण जदों आ करोना सीगा, करोना दे विच देखो, करोना दे विच आपां शहर शूर तां जा नहीं सकदे सीगे, तां करके मेरा तां डेली दा हुंदा सीगा वी इत्थे सवेरे आ जाना, दोपहर नूं घर चले जाना, शामी फिर इत्थे आके बह जाना, क्योंकि उदों एवें सीगा नैटवर्क इत्थे वधिया आउंदे हुंदे सीगे हैना। उस टाइम ते तां मतलब कि फोन तों ही नैट चलाउंदे हुंदे सी, वाईफाई वगैरह नहीं लगे सीगे, ते सवेरे शाम इत्थे आके बह जाना नैट चलाउणा, उदों बाद दोपहर नूं घरे चले जाना, दोपहर नूं सौणा रज के फिर इत्थे आ जाना। कई बार शाम नूं एवें हुंदा सी गेड़ी गुड़ी लाउण चले जाईदा सीगा पिंड च, क्योंकि शहर शुर तां जा नहीं सकदे सीगे। वह ऑलमोस्ट गन्ना गुन्ना चक्या गया, थोड़ा बहुत ही बचा, तो इधर आप कल्टीवेटर कटते तो खाद भी पाती थोड़ी बहुत, मे बी आई एम नॉट श्योर। थोनों आवाजा सुन रही होनी वह मोर दियाँ, आ इतने अपने नाल ही आ जंगल, अज बाबा तुर लिया मैं, इन्ना उदा तुरी दा कट्ठा नहीं, इन्ना तुरी दा साह जहा चढ़ रहा आ, वधिया बंदा सवेरे सवेरे तुरे, हड्ड पैर खुलदे आ। बाकी अज देख रहे आप गड्डी भी धोनी आ, गड्डी बहुत गंदी हुई क्योंकि 5-6 दिन तो लगातार ही जा रही गड्डी, तो गंदी बहुत हुई भी आ। देखते हैं लाइट तो मेरे हिसाब ना होनी है, बट हाले नहीं धोनी, हाले पानी ठंडा ठंडा लगना, दोपहर च धोवे। अपना पिंड है इधर है, तीन घर इधर आ, एक अपना घर आ, एक आ घर आ, एक आ गुरुद्वारा साहब आ, एक आ घर आ, एक इधर घर है, बाकी इधर उधर काफ़ी है घर, मैं दिखाऊंगा थोनू। तो मोस्टली अद्धे क नहीं 4-5 घर इस मतलब कि इतने है नहीं गए इस टाइम, मतलब कि बाहर गए हो घर ताले लगे हुए हैं, मतलब कि उन्होंने इतने उन्होंने बना अपने नौकर वगैरह उन्होंने रेंदे आ। तो बाकी आ देवीपुर पिंड भी अद्धा ही रह जाना, वो मैं थोड़ा दसूँगा आने वाले वीडियो के आने वाले व्लॉग के किमें, मोस्टली अद्धा घर तो पता ही होना है, बाकी थोनू सारा दसागे की चक्कर पै गया देवीपुर के। देवीपुर नज़र लग गई आ, किहड़ी नज़र लगी आ तुहानूं सारिआं नूं दिखावांगे कि जे इत्थे होए तां दिखावांगे, नहीं तुहानूं दस्सूंगा मैं थोड़े दिनों तक। तो चलो भी चलते फिर है ना। लो जी हुण आपां आ गए अपने घर की बैक साइड ते, इत्थे हले गन्ना उग रहा है, फुट रहा, मतलब कि उग नहीं फुट रहा, उग फुट गल तां इक्की है। तो इधर सोहनी लगती है, तो पता क्यों, क्योंकि उधरली साइड पेड़ सीगे बड़े, उधर धुप मतलब कि सूरज इन्ना लग नहीं रहा सीगा, ते इधर वधिया धुप लग रही है, उदा इस टाइम नहीं गर्मी लग रही,
ਕਿਉਂਕਿ ਮੌਸਮ ਦਾ ਮੈਨੂੰ ਹਿਸਾਬ ਕਿਤਾਬ ਜਿਹਾ ਸਮਝ ਨਹੀਂ ਆਉਂਦਾ ਗਾ। ਸਵੇਰੇ ਸ਼ਾਮ ਨਹੀਂ ਸੋਰੀ ਸਵੇਰੇ ਠੰਡ ਹੋ ਜਾਂਦੀ ਆ ਅਤੇ ਰਾਤ ਨੂੰ ਦਿਨ ਤੋਂ ਲੈ ਕੇ ਰਾਤ ਤੱਕ ਸਾਰੀ ਰਾਤ ਤੱਕ ਤਾਂ ਪੱਖਾ ਚਲਾ ਕੇ ਸੌਣਾ ਪੈਂਦਾ। ਅਤੇ ਬਾਕੀ ਹੁਣ ਮੋਸਟਲੀ ਚੇਂਜ ਹੋ ਜਾਣਾ ਵੈਦਰ ਕਿਉਂਕਿ ਹੋਲੀ ਵੀ ਆਉਣ ਵਾਲੀ ਆ। ਬਾਕੀ ਆਪਣੇ ਇੱਥੇ ਹੋਲਾ ਮਹੱਲਾ ਮਨਾਇਆ ਜਾਂਦਾ ਆ ਗੁਰਦੁਆਰਾ ਸਾਹਿਬ ਮਹਿੰਗਾਪੁਰ, ਅਤੇ ਹੋਲੇ ਮਹੱਲੇ ਦਾ ਵਲੌਗ ਵੀ ਤੁਹਾਨੂੰ ਦਿਖਾਵਾਂਗੇ। ਅਤੇ ਇੱਦਾਂ ਹੀ ਪਿਆਰ ਦਿੰਦੇ ਰਹੋ। ਇਹ ਸੀਗਾ ਲਾਹੀ ਆਪਣਾ, ਹਾਂ ਲਾਹੀ ਵਾਲਾ ਖੇਤ ਸੀਗਾ ਇੱਥੇ ਪਹਿਲਾਂ, ਲਾਹੀ ਅਤੇ ਗੰਨਾ ਇਕੱਠਾ ਸੀਗਾ। ਲਾਹੀ ਹਲੇ ਵੀ ਆ, ਉੱਗੀ ਜੀ ਪਈ ਆ, ਸਪਰੇਅ ਕਰਨੀ ਪੈਣੀ ਇਹਦੀ। ਉਹ ਆਪਣੇ ਸਿੱਧੂ ਸਾਹਿਬ ਦਾ ਘਰ ਹੈ, ਸੁੱਖਾ ਸਿੱਧੂ, ਜਿਹਨੂੰ ਤੁਸੀਂ ਵਲੌਗਾਂ ਦੇ ਵਿੱਚ ਅਕਸਰ ਦੇਖਦੇ ਹੋ। ਇੱਧਰ ਵੀ ਤੋਤੇ ਘੁੰਮ ਰਹੇ, ਕੀ ਆ ਗਿਟਾਰਾਂ ਜੀਆਂ। ਅਤੇ ਹੁਣ ਮੇਰੇ ਹਿਸਾਬ ਨਾਲ ਮੈਨੂੰ ਘਰ ਜਾਣਾ ਚਾਹੀਦਾ ਆ, ਬਿਕੋਜ਼ ਵੋਕ ਬਹੁਤ ਹੋ ਗਈ ਆ। ਅਤੇ ਵੈਸੇ ਵਧੀਆ ਵੀ ਆ, ਬੰਦਾ ਸਵੇਰੇ ਨਿਕਲਦਾ ਘਰੋਂ, ਸੈਰ ਹੋ ਜਾਂਦੀ ਆ, ਟਾਈਮ ਪਾਸ ਵਧੀਆ ਹੋ ਜਾਂਦਾ। ਨਹੀਂ ਤਾਂ ਪਹਿਲਾਂ ਮੈਂ ਮੋਸਟਲੀ 9 ਵਜੇ ਉੱਠਦਾ ਹੁੰਦਾ ਸੀ, 9:30, ਅਤੇ ਮਤਲਬ 9 ਵਜੇ ਅੱਖ ਖੁੱਲ੍ਹ ਜਾਣੀ, ਫੋਨ ਚਲਾਈ ਜਾਣਾ, 10 ਵਜੇ ਉੱਠ ਕੇ ਰੂਮ 'ਚ ਆਉਣਾ ਬਾਹਰ, ਅਤੇ ਆ ਕੇ ਦੁੱਧ ਪੀ ਕੇ ਫੋਨ, ਫਿਰ ਫੋਨ ਚਲਾਈ ਜਾਣਾ, ਫਿਰ ਆਪਦੇ ਰੂਮ 'ਚ ਚਲੇ ਜਾਣਾ, ਪਏ ਰਹਿਣਾ ਰਾਤ ਆਪਣੇ ਦਿਨ, ਸ਼ਾਮ ਨੂੰ ਆਪਣੇ ਦੁਪਹਿਰੋਂ ਬਾਅਦ 3 ਵਜੇ ਉੱਠਣਾ। ਸ਼ਾਮ ਨੂੰ ਕਦੇ ਸ਼ਹਿਰੋਂ ਨਿਕਲ ਜਾਈਦਾ ਸੀਗਾ, ਕਦੇ ਪਿੰਡ ਦੀ ਗੇੜੀ। ਅਤੇ ਬਾਕੀ ਹੁਣ ਵਧੀਆ, ਹੁਣ ਰਾਤ ਨੂੰ ਵੀ ਨੀਂਦ ਵਧੀਆ ਟਾਈਮ ਨਾ ਜਾਂਦੀ, ਨਹੀਂ ਤਾਂ ਰਾਤ ਨੂੰ ਤਾਂ ਫਿਰ ਰਾਤ ਪੂਰੀ ਹੋ ਨਿਕਲ ਜਾਂਦੀ, ਨੀਂਦ ਹੀ ਨਹੀਂ ਆਉਂਦੀ ਹੁੰਦੀ ਸੀਗੀ। ਬਾਕੀ ਚਲੋ ਵੀ ਹੁਣ ਚੱਲਦੇ ਹਾਂ ਆਪਾਂ ਘਰ ਨੂੰ, ਫਿਰ ਮਿਲਦੇ ਹਾਂ ਅੱਗੇ ਕਿਆ ਕਰਦੇ ਹਾਂ ਆਪਾਂ। ਹਾਂਜੀ, ਆਪਾਂ ਖਿੱਚ ਲਈ ਤਿਆਰੀ ਹੁਣ ਪਲੀਏਵਾਲ ਦੀ, ਮਤਲਬ ਸ਼ਹਿਰ ਨੂੰ। ਪਹਿਲਾਂ ਗੱਡੀ ਧੋਣੀ ਸੀਗੀ ਘਰ, ਅਤੇ ਵੈਸੇ ਅੰਦਰੋਂ ਗੱਡੀ ਦਾ ਬਹੁਤ ਬੁਰਾ ਹਾਲ ਹੈ, ਵੈਕਿਊਮ ਵੂਕਿਊਮ ਕਰਨ ਵਾਲੀ ਸੀਗੀ, ਤਾਂ ਉੱਦਾਂ ਮੈਨੂੰ ਪਲੀ ਕੰਮ ਵੀ ਸੀਗਾ। ਫਿਰ ਮੈਂ ਕਿਹਾ ਗੱਡੀ ਵੀ, ਮੈਂ ਗੱਡੀ 'ਤੇ ਚੱਲ ਵੜਦਾ, ਨਾਲੇ ਗੱਡੀ ਧਵਾ ਲਿਆਊਂਗਾ, ਅਤੇ ਬਾਕੀ ਆਪਣਾ ਜਿੰਨਾ ਕੁ ਕੰਮ ਆ ਕੰਮ ਕੁੰਮ ਕਰਕੇ ਫਿਰ ਗੱਡੀ, ਹੋ ਸਕਦਾ ਪਹਿਲਾਂ ਗੱਡੀ ਪਹਿਲਾਂ ਧਵਾ ਲਾਂਗੇ, ਫਿਰ ਬਾਕੀ ਕੰਮ ਕੁੰਮ ਬਾਅਦ 'ਚ ਕਰ ਲਾਂਗੇ। ਅਤੇ ਚੱਲਦੇ ਤੁਹਾਨੂੰ ਸ਼ਹਿਰ ਜਾ ਕੇ ਮਿਲਦੇ ਆ। ਇੱਕ ਬੰਦਾ ਮੈਂ ਤਿਆਰ ਕੀਤਾ ਸੀਗਾ, ਉਹ ਬੰਦਾ ਮਿਸ ਮਾਰ ਗਿਆ, ਸੁੱਖੇ ਨੂੰ ਕੀਤਾ ਸੀ ਤਿਆਰ। ਮੈਂ ਕਿਹਾ ਚੱਲਦੇ ਪਲੀਏ, ਕਿਉਂਕਿ ਇੱਕ ਬੰਦਾ ਨਾਲ ਲਿਆਉਂਦਾ, ਬੰਦਾ ਗੱਲਾਂ ਬਾਤਾਂ ਮਾਰਦੇ ਜਾਂਦਾ ਹੈ ਨਾ। ਅਤੇ ਉਹ ਕਹਿੰਦਾ ਵੀ ਮੈਨੂੰ ਥੋੜ੍ਹਾ ਕੰਮ ਪੈ ਗਿਆ, ਅਤੇ ਉਹਦਾ ਫਿਰ ਹੋ ਗਿਆ ਕੈਂਸਲ, ਅਤੇ ਆਪਾਂ ਫਿਰ ਚੱਲਦੇ ਤੁਹਾਨੂੰ ਸ਼ਹਿਰ ਜਾ ਕੇ ਮਿਲਦੇ ਹਾਂ। ਲਓ ਜੀ, ਗੱਡੀ ਆਪਣੀ ਧੋਤੀ ਗਈ, ਟਾਈਮ ਬਹੁਤ ਲੱਗ ਗਿਆ, 1.5 ਘੰਟਾ ਲੱਗ ਗਿਆ, 4 ਵਜੇ ਆਇਆ ਸੀਗਾ ਅਤੇ ਆਲਮੋਸਟ 5:30 ਹੋਣ ਵਾਲੇ ਆ, 1.5 ਘੰਟਾ ਲੱਗ ਗਿਆ। ਅਤੇ ਬਾਕੀ ਹੁਣ ਆਪਾਂ ਚੱਲਦੇ ਸ਼ਹਿਰ ਨੂੰ, ਇਹ ਦੂਜੀ ਸ਼ਹਿਰ ਦੀ ਦੂਜੀ ਸਾਈਡ ਸੀਗਾ ਬਾਰ, ਅਤੇ ਹੁਣ ਚੱਲਦੇ ਸ਼ਹਿਰ ਨੂੰ ਅਤੇ ਕੰਮ ਕੁੰਮ ਕਰਕੇ ਕੰਪਲੀਟ, ਅਤੇ ਚੱਲੀਏ ਘਰ ਨੂੰ ਫਿਰ। ਹਾਂਜੀ, ਆਪਾਂ ਆਪਣਾ ਕੋਰੀਅਰ ਚੱਕ ਲਿਆ, ਇਹ ਜ਼ਰੂਰੀ ਸੀਗਾ ਚੱਕਣਾ। ਇਹ ਆਇਆ ਪੰਜਾਬ ਤੋਂ ਦਾ ਤਾਜ ਟਰਬਨ, ਅਤੇ ਵੀਰੇ ਹੁਣਾਂ ਦਾ ਬਹੁਤ ਬਹੁਤ ਧੰਨਵਾਦ, ਪਾਰਸਲ ਆ ਗਿਆ, ਮਤਲਬ ਕੋਰੀਅਰ। ਅਤੇ ਬਾਕੀ ਹੁਣ ਆਪਾਂ ਚੱਲਦੇ ਹਾਂ, ਥੋੜ੍ਹਾ ਬਹੁਤ ਕੰਮ ਜਿਹਾ ਹੈਗਾ ਉਹ ਵੀ ਕਰ ਲਈਏ ਕੰਪਲੀਟ, ਅਤੇ ਗੱਡੀ ਲਿਸ਼ਕ ਰਹੀ ਆ, ਲਿਸ਼ਕੋ ਲਿਸ਼ਕੋ ਰਾਣੀ ਸੁੰਦਰਾ ਨੂੰ ਮੇਨ ਮਾਰਕੀਟ ਜਾ ਕੇ ਮਿਲਦੇ ਹਾਂ। ਲਓ ਵੀ, ਆਪਣੇ ਕੰਮ ਸਾਰੇ ਹੋ ਗਏ ਡਨ, ਅਤੇ ਹੁਣ ਆਪਾਂ ਚੱਲਦੇ ਹਾਂ ਘਰ ਨੂੰ। ਖਾਧਾ ਪੀਤਾ ਹੈ ਨਹੀਂ ਆਪਾਂ ਕੁਛ, ਕਿਉਂਕਿ ਇਕੱਲਾ ਬੰਦਾ ਕੀ ਖਾਵੇ, ਤਾਂ ਆਪਾਂ ਕੋਕ ਜੀ ਲੈ ਲਈ, ਆਪਾਂ ਕਿਹਾ ਕੋਕ ਪੀਂਦੇ ਹਾਂ, ਕਿਉਂਕਿ ਇਕੱਲੇ ਬੰਦੇ ਦਾ ਹੌਸਲਾ ਜਿਹਾ ਨਹੀਂ ਪੈਂਦਾ, ਇਕੱਲਾ ਬੰਦਾ ਕਿੱਥੇ ਬਹਿ ਕੇ ਖਾਵੇ। ਅਤੇ ਚਲੋ ਵੀ ਹੁਣ ਆਪਾਂ ਚੱਲਦੇ ਘਰ ਨੂੰ, ਅਤੇ ਰਸਤੇ 'ਚ ਮਿਲਦੇ ਤੁਹਾਨੂੰ ਜਾ ਕੇ। ਆਹ ਵਲੌਗ ਦੀ ਕਰਦੇ ਇੱਥੇ ਐਂਡਿੰਗ, ਅਤੇ ਉਮੀਦ ਆ ਤੁਹਾਨੂੰ ਇਹ ਵਲੌਗ ਵਧੀਆ ਲੱਗਿਆ ਹੋਊਗਾ। ਅਤੇ ਹਾਲੇ ਤੱਕ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਕਰੋ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ। ਅਤੇ ਬਾਕੀ ਨਵੇਂ ਨਵੇਂ ਵਲੌਗ, ਵਧੀਆ ਵਧੀਆ ਵਲੌਗ ਆਉਂਦੇ ਰਹਿਣਗੇ। ਅਤੇ ਚੈਨਲ ਤੁਸੀਂ ਸਬਸਕ੍ਰਾਈਬ ਤਾਂ ਕਰ ਲੈਂਦੇ ਹੋ, ਬਟ ਨਾਲ ਜਿਹੜੀ ਬੈੱਲ ਆ ਨਾ, ਉਹਨੂੰ ਉਹਦੇ 'ਤੇ ਤੁਸੀਂ ਕਲਿੱਕ ਨਹੀਂ ਕਰਦੇ, ਉਹਦੇ 'ਤੇ ਜ਼ਰੂਰ ਕਲਿੱਕ ਕਰਿਆ ਕਰੋ, ਤਾਂ ਜੋ ਨੋਟੀਫਿਕੇਸ਼ਨ ਆ ਜਾਇਆ ਕਰੂਗਾ ਜਦੋਂ ਵੀ ਵੀਡੀਓ ਅਪਲੋਡ ਕਰਿਆ ਕਰੂੰਗਾ। ਅਤੇ ਚਲੋ ਵੀ, ਮਿਲਦੇ ਹੁਣ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ।